ਸੈਕੰਡ ਪਾਰਟ ਦਾ ਜੀ ਬਹੁਤ ਵਧੀਆ ਰਿਹਾ ਜੀ ਬੜੇ ਇੰਨੇ ਸਾਰੇ ਜਣੇ ਇਕੱਠੇ 5-6 ਸਾਲ ਬਾਅਦ ਮੈਂ ਤਾਂ ਇਹਨਾਂ ਨਾਲ ਹੀ ਫਿਲਮਾਂ ਬਣਾਉਂਦਾ ਰਿਹਾ ਪਰ ਸਾਰਿਆਂ ਨੂੰ ਇਕੱਠੇ ਕਰਕੇ ਫਿਰ 6 ਸਾਲ ਬਾਅਦ ਮੌਕਾ ਮਿਲਿਆ ਜੀ ਫਿਲਮ ਬਣਾਉਣ ਦਾ ਤੇ ਮਜ਼ਾ ਆਉਂਦਾ ਜੀ ਸਾਰੇ ਇਸ ਜਨਰ ਦੇ ਤਾਂ ਮਹਾਰਥੀ ਨੇ ਸਾਰੇ ਜਿਹੜੇ ਹੈ ਨਾ ਜੀ ਮੈਨੂੰ ਤਾਂ ਫਿਲਮਾਂ ਹੀ ਇਹੋ ਜਿਹੀਆਂ ਬਣਾ ਕੇ ਮਜ਼ਾ ਆਉਂਦਾ ਅਤੇ ਅੱਜ ਕੱਲ੍ਹ ਠੀਕ ਐਪਰੀਸ਼ੀਏਟ ਵੀ ਹੋ ਰਹੀਆਂ ਇਹੋ ਜਿਹੀਆਂ ਫਿਲਮਾਂ ਤਾਂ ਵਧੀਆ ਜੀ ਰਾਈਟ ਟਾਈਮ 'ਤੇ ਫਿਲਮ ਆ ਰਹੀ ਹੈ ਇਸ ਜਨਰ ਦੀ ਦੇਖੋ ਮੈਂ ਤਾਂ ਬੜੀ ਸੱਚ ਗੱਲ ਦੱਸ ਰਿਹਾ ਕਿ ਮੇਰੇ ਤਾਂ ਪ੍ਰੈਸ਼ਰ ਸੀ ਤਾਂ ਹੀ 6 ਸਾਲ ਮੈਂ ਤਾਂ ਨਹੀਂ ਚਾਹੁੰਦਾ ਸੀ ਬਣੇ ਪਿਕਚਰ ਕਿਉਂ ਕਰਕੇ ਕਲਟ ਫਿਲਮ ਸੀ ਡਰ ਲੱਗਦਾ ਸੀ ਬੇਇੱਜ਼ਤੀ ਨਾ ਹੋ ਜਾਏ ਪਰ ਸਾਰੇ ਬੰਦੇ ਚਾਹੁੰਦੇ ਸੀ ਫਿਲਮ ਬਣੇ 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 ਹੈ ਨਾ ਜੀ ਫਿਰ ਮੈਂ ਤੁਹਾਨੂੰ ਸੱਚੀ ਦੱਸਾਂ ਗਿੱਪੀ ਭਾਈ ਦੇ ਮਨ 'ਚ ਸੀਗਾ ਕਿ ਅਸੀਂ ਕੋਲ ਆਪਾਂ ਬਣਾ ਲਈਏ ਸੋ ਪਹਿਲਾਂ ਉੱਥੋਂ ਸ਼ੁਰੂ ਹੋਇਆ ਮੈਂ ਡਰਦਾ ਸੀ ਫਿਲਮ ਜਿੰਨਾ ਡਿਲੇ ਹੋਏ ਨਾ ਬਣੇ ਬੈਟਰ ਆ ਐਕਸਪੈਕਟੇਸ਼ਨ ਹਾਈ ਹੁੰਦੀ ਹੈ ਬਹੁਤ ਸੋ ਫਿਰ ਜਦ ਇੱਕ ਵਾਰ ਡਿਸੀਜਨ ਲੈ ਲਿਆ ਕਿ ਬਣਾਏ ਫਿਰ ਸਭ ਨੂੰ ਰਿਕੁਐਸਟ ਕੀਤੀ ਸਾਰੇ ਔਨ ਬੋਰਡ ਆਏ ਔਰ ਪਿਕਚਰ ਸ਼ੁਰੂ ਕੀਤੀ ਔਰ ਆਪਣਾ ਪੂਰੀ ਜਿੰਨੇ ਕਾਬਲ ਹੈਗੇ ਆ ਉਹਦੇ ਅਕੋਰਡਿੰਗ ਫਿਲਮ ਬਣਾਈ ਹੈ ਜੀ ਅਤੇ ਹੁਣ ਦੇਖਦੇ ਹਾਂ ਸਕਰੀਨਾਂ 'ਤੇ ਤਾਂ ਉਹੀ ਕਹਿ ਰਹੇ ਜੀ 800 ਸਕਰੀਨਾਂ 'ਤੇ ਵਰਲਡ ਓਵਰ ਰਿਲੀਜ਼ ਹੋਊਗੀ ਸ਼ੂਟ ਇਹ ਮੋਹਾਲੀ ਹੋਈ ਹੈ ਔਰ ਆਲੇ ਦੁਆਲੇ ਪਿੰਡਾਂ 'ਚ ਜੀ ਇਹਦੇ 'ਚ ਥੋੜ੍ਹਾ ਜਿਹਾ ਮਤਲਬ 2-4 ਮਿੰਟ ਲਈ ਜੀ ਇਸ ਤੋਂ ਵਧੀਆ ਤਾਂ ਗੱਲ ਹੋ ਹੀ ਨਹੀਂ ਸਕਦੀ ਜੀ ਉਹਦਾ ਰੀਜ਼ਨ ਮੈਂ ਤੁਹਾਨੂੰ ਦੱਸਦਾ ਜੀ ਕਿ ਜੇ ਤੁਸੀਂ ਡਾਇਰੈਕਟਰ ਦਾ ਨਾਮ ਲੈ ਕੇ ਸੋਚ ਸਕਦੇ ਵੀ ਇਹਦੇ ਦੀ ਇਹ ਪਿਕਚਰ ਆਊਗੀ ਇਸ ਤੋਂ ਵਧੀਆ ਗੱਲ ਕੀ ਹੋ ਸਕਦੀ ਜੇ ਟੈਗ ਮਿਲ ਗਿਆ ਬਹੁਤ ਵਧੀਆ ਗੱਲ ਹੈ ਮੈਂ ਨਹੀਂ ਉਹਨਾਂ 'ਚ ਹੈਗਾ ਜੀ ਮੈਂ ਤਾਂ ਚਾਹੁੰਦਾ ਮੇਰਾ ਟੈਗ ਇਹੀ ਰਹੇ ਰੱਬ ਕਰੇ ਇਹੋ ਜਿਹੀਆਂ ਫਿਲਮਾਂ ਲੋਕ ਦੇਖਦੇ ਰਹਿਣ ਮੈਨੂੰ ਬਣਾਉਣ ਦਾ ਮੌਕਾ ਮਿਲਦਾ ਰਹੇ